तजदीद की है क्योंकि
गर्दन न चुकी जिसकी जहांगीर के आगे, अल्लाह ने किया जिसको हर वक्त खबरदार। अरे मुजद्दद अगर दीन की तकलीद करता है तो हुसैन के कदमों पे लाखों मुजद्दद कुर्बान। उठे मरने हुसैन बड़ी तकलीफ है जी, वो नहीं जी देखो मेरे नबी ने फरमाया, कभी मौलवी ने सिद्धांत बोलिया, नबी ने फरमाया या अल्लाह उमर से इस्लाम को इज्जत दे, तो माज़ल्ला क्या ये मखरूम लिया जा सकता है कि उमर के आने से पहले इस्लाम मुअज्जज नहीं था? मौलवी बोलता क्यों नहीं? नबी ने फरमाया या अल्लाह इस उम्र से इस्लाम को इज्जत दे। अरे इस्लाम पहले भी मुअज्जज था, इस्लाम लाने से उम्र को भी इज्जत मिली, मगर नबी ने उम्र की इज्जत बताई कि उम्र वो है जिससे इस्लाम को इज्जत मिली। अगर ये इस्लाम की इज्जत उम्र से है तो इस्लाम की तजदीद भी हुसैन से ही आई। अजीब अजीब तहकीकात अपने कोनों पर, सिर्फ चिट्ठे अहले बैत का नाम वो मौलवी नहीं संजर थे, किलके रजा है खंजर खुखार और कबार, और दुआ से कह जो खैर मनाए न शर करे, ओए फिक्र रजा पर तू है ने नूर तेरा सब घराना नूर का, आवे तो तहीर से जिनके पौधे जमे, क्या बात रजा उस चमरिस्तान करम की, सहरा है कभी जिसमें हुसैन और हसन फूल है तेरे यार का। हजरत की फिक्र ये है 1000 से ज्यादा किताबें कंजुल ईमान तर्जुमा, हजारों फतवे फतावा रजविया, अरे हजारों मीर हजारों शकित हैं, मगर जब अहमद रजा जाने लगे ये नहीं कहा कि कंजुल ईमान मेरे सरहाने रखो, मेरी किताबें मेरे दाएं बाएं रखो, और मेरे मुरीदों सामने आ जाओ, मेरी किताबें सामने रखो, पर मैं नहीं, ये किताबें भी लिखी दीन की तबलीग भी की, मगर याद रखना अहले बैत के हाथों में हाथ दे के जा रहा हूं। ये है फिक्र रजा, उन्होंने अपने फतवों के नाज नहीं, उन्होंने अपने इलम के नाज नहीं, उन्होंने अपने हजारों मुरीदों के शकीदा के नाज नहीं, अगर जो सानू नाज है अल्लाह फिर तुम क्या कम कर सकते, मगर अहमद रजा को इस बात पे नाज नहीं, अहमद रजा को इस बात पे है और मैं कहा रहना असईदा ने हाथ हाथ दे के चलना। ये है फिक्र रजा, फिक्र रजा को मिस यूज ना करो। पता नहीं अल्लाह सब नाम है कि पता ही नहीं अल्लाह सब शायद की सब तुसा प्यार अल्लाह सब नहीं सुने जी पिंड का म्याना सी तुम जानते नहीं मेरे आला हजरत की फिक्र की बुलंदी को। अरे आला हजरत की फिक्र की बुलंदी मेरे नबी के अहले बैत के कदमों के खास है। मनो दस्तो दामों ने आले सहाबे भी तेरी समझ नहीं आई, तेरे नबी की हदीस नहीं याद आई कि कुरान के अहले बैत छोड़ के चलना अगो कहते जी ओ यार से आज भी आल आल नहीं ते इमाम मेहदी आले नबी नहीं, मेरे नबी ने नहीं फरमाया कि मेरी अहले बैत में से मेरी इज्जत में से मेरी आग में से एक शख्स आएगा? अरे इमाम मेहदी अभी आना है, अभी पैदा नहीं हुए, अभी आना है, और हजारों साल बाद भी वो मुस्तफा की अहले बैत और आल होंगे, पता ये चला सब नसब खत्म हो जाएंगे, मुस्तफा का नसब खत्म नहीं होगा। सिर्फ एक वजह है नसब के टूटने की, वो है हद्दे कुफर हो तो लैसा मिना, अगर कुफर नहीं ना तो सैयद जिन्ना भी गुनाहगार हो फिर भी वाजिब काजी, सिर्फ कुफर है जो उसके नसब को सख्त कर देगा, अगर हद्दे कुफर नहीं तो पावे जितना भी गुनाहगार हो उम्मत को भी ताजीम दा सकता। याद रखना एक पासे कद्दू शरीफा के तो दूजे पासे सैयदा नु भोंके शर्म आनी चाहिए। तो सामी ने जी वकार मुसलमान फितनों से बचो, ये अहले बैत की मोहब्बत जो दिलों निकल जानी है ना तो फिर दज्जाल ने पहनु लेना है, जिसके सीने में अहले बैत की मोहब्बत होगी और दज्जाल ने फितने तो वो ही बचेगा। इसे वास्ते नवे ने फितने आंदे ने अहले बैत की मोहब्बत काट हो जाए कटे भी तो दज्जाल के नाल जाना, जिदे सीने से अहले बैत की मोहब्बत होई ना उने दामने अहले बैत खड़े होने, मनो दस्तो दामने आले रसूल, दज्जाल के फितने से अगर बचोगे तो कश्ती है नूह जो मेरे मुस्तफा की अहले बैत। सानू भी पता जरा राजी हो गए वो सैयद नहीं, हद्दे कुफर हो तो फिर सैयद नहीं रहता, बाकी जिन्ना भी गुनाहगार हो गए हजरत शेर मोहम्मद शर्फुद्दीन रहमतुल्लाह तआला ने उन्होंने किसे पूछो ना कि जनाब
सैयद जेड़ा बड़ा गुनाहगार गुलशन वाटो देंदा है घोड़े पे जांदा है उन आख्या याद रखिया जे हीरा जेड़ा ना गंदे नाले च टिका होवे ते ही रहंदा है बल्कि आप भी फरमाया पानी गंदा भी होवे आपको भी कुछ आचर रहे सैयद गुनाहगार भी होया जन्नत ही ले जाएगा गंदा नाले का पानी भी होवे ते की आगे लागे कुछ भी नहीं सैयद गुनाहगार भी होया ना तुहाडे वास्ते नबी दी निस्बत उसी तरह तो सामी ने जीवन का आदेश कर दिया ज्यादा सादात की मोहब्बत दिलों ने जान नसर मेरे नबी ने फरमाया अपने बच्चों को कुरान सिखाओ मेरी मोहब्बत सिखाओ तो मेरी आल की मोहब्बत सिखाओ ये मोहब्बत निकल गई तो फिर खुली गांव फिर हर फितने के नाल हो गई जे नबी दी अहले बैत दी मोहब्बत तो फिर अल्लाह दे फजल नाल तू जन्नत तो सामी ने जीवन का आदेश करना पिया ਸਾਡਾ ਜਲ ਹਮਦੁਲਿਲਾ ਸੀ ਤੇ ਅਹਲੇ ਬੈਤ ਦੇ ਸਾਹਮ ਦੇ ਮੰਨਣ ਵਾਲੇ ਸਾਡੇ ਨਜ਼ਦੀਕ ਤੇ ਯਜ਼ੀਦ ਫਸਾਦੀ ਯਜ਼ੀਦ ਫਸਾਦੀ ਯਜ਼ੀਦ ਬਾਤਲ ਯਜ਼ੀਦ ਫਿਰਾਉਨ ਦਾ ਨਮੂਨ ਨਮੂਨ ਦਾ ਨੁਮਾਇੰਦਾ ਹੈ ਸਾਡੇ ਇਮਾਮਿਆਂ ਦੀ ਮਕਾਮ ਇਮਾਮ ਹੁਸੈਨ ਅਲੈਹ ਸਲਾਮ ਜਿਹੜੇ ਨੇ ਆਪ ਜਿਹੜੇ ਨੇ ਅੱਲਾਹ ਰਹਿਮਾਨ ਦੇ ਬੰਦੇ ਨੇ ਮੇਰੇ ਨਬੀ ਦੇ ਦੀਨ ਤੇ ਪੈਰਾ ਦੇਣ ਵਾਲੇ ਫਿਕਰੇ ਸਦੀਕੀ ਫਿਕਰੇ ਫਾਰੂਕੀ ਫਿਕਰੇ ਉਸਮਾਨੀ ਫਿਕਰੇ ਅਲੀ ਨੂੰ ਲੈ ਕੇ ਫਿਕਰੇ ਹਸਨ ਨੂੰ ਇਤਬਾਹ ਨੂੰ ਲੈ ਕੇ ਮੇਰੇ ਇਮਾਮ ਅਲੀ ਮਕਾਮ ਮੈਦਾਨ ਵਿੱਚ ਨਿਕਲੇ ਨੇ ਮੁਸਲਮਾਨਾਂ ਕਿਵੇਂ ਦੱਸਾਂ ਓਏ ਮੇਰੇ ਇਮਾਮ ਨੇ ਹੱਕ ਵਾਸਤੇ ਆਪਣਾ ਨਬੀ ਦਾ ਸ਼ਹਿਰ ਮਦੀਨਾ ਛੋੜਿਆ ਅਲਵਿਦਾ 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 ਮਦੀਨੇ ਵਾਲਿਓ ਅੱਜ ਹੁਸੈਨ ਇਬਨ ਅਲੀ ਜਾ ਰਿਹਾ ਮਦੀਨਾ ਤਜਬਾ ਕੋਹਰਾਮ ਮਚਿਆ ਹੋਇਆ ਬੀਬੀਆਂ ਰੋ ਰਹੀਆਂ ਨੇ ਸਹਾਬੀ ਜਿਹੜੇ ਨੇ ਅਰਜ਼ ਕਰਦੇ ਨੇ ਪਿਆਰ ਕਰਨਾ ਚਾਹਿਆ ਜੇ ਤੂੰ ਵੀ ਬੇਵਫਾ ਨਹੀਂ ਤੇਰਾ ਬਾਸ ਨਹੀਂ ਮਗਰ ਮੇਰੇ ਇਮਾਮ ਨੇ ਫਰਮਾਇਆ ਕੀ ਪੁੱਛਦੇ ਹੋ ਬੈ ਤੁਸੀਂ ਤਕਦੀਰ ਜਾਣਦੇ ਹੋ ਮਗਰ ਤਕਦੀਰ ਲਿਖੀ ਹੋਈ ਹੈ ਅੱਜ ਮੈਂ ਕਰਬਲਾ ਚ ਜਾਵਾਂਗਾ ਉੱਥੇ ਮੇਰੇ ਪਰਚੇ ਸਿਪਾਹੀ ਹੋਣਗੇ ਉੱਥੇ ਨਬੀ ਦੀ ਔਲ ਕੁਰਬਾਨ ਹੋਵੇਗੀ ਉੱਥੇ ਮੈਂ ਆਪਣੇ ਬੱਚਿਆਂ ਨੂੰ ਕੁਰਬਾਨ ਕਰਾਂਗਾ ਪਤਾ ਪਿਆ ਗਿਆ ਮੇਰੇ ਇਮਾਮ ਨਿਕਲੇ ਨੇ ਮਦੀਨਾ ਤੋਂ ਮੱਕਾ ਮੱਕਾ ਤੋਂ ਕਰਬਲਾ ਪਹੁੰਚੇ ਸਾਮੀ ਨੇ ਜ਼ਿਕਰ ਉੱਥੇ ਮੇਰੇ ਇਮਾਮ ਦੇ ਖੈਮੇ ਲੱਗੇ ਨੇ ਸਜਦਾ ਦੇ ਖੈਮੇ ਲੱਗੇ ਨੇ ਸ਼ਹਾਦਤਾਂ ਸ਼ੁਰੂ ਹੋਈਆਂ ਮੁਜ਼ਾਕਰਾਤ ਨਾਕਾਮ ਹੁੰਦੇ ਨੇ ਪਰ ਮੇਰੇ ਇਮਾਮ ਨੇ ਹੁਜਜਤ ਤਮਾਮ ਕੀਤੀ ਫਰਮਾਇਆ ਪਹਿਚਾਨੋ ਮੈਂ ਕੌਣ ਆ ਓਏ ਮੈਂ ਨਬੀ ਦਾ ਨਵਾਸਾ ਸਜਦਾ ਜ਼ਹਰਾ ਬਤੂਨ ਦੀ ਗੋਦ ਵਿੱਚ ਚੱਲਣ ਵਾਲਾ ਅਲੀ ਦੇ ਉਂਗਲੀ ਪਕੜ ਕੇ ਚੱਲਣ ਵਾਲਾ ਨਬੀ ਦੇ ਕੰਧਿਆਂ ਤੇ ਖੇਡਣ ਵਾਲਾ ਜੰਨਤ ਦੇ ਜਵਾਨਾਂ ਦਾ ਸਰਦਾਰ ਆ ਮਗਰ ਉਹਨਾਂ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਕੁਫੇ ਆਲੇ ਰਸੂਲ ਹੋਵੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਦੁਨੀਆਂ ਦਾ ਜਿਹੜਾ ਉਹ ਖਰੀਦ ਕੇ ਇਮਾਮ ਪੇਸ਼ ਕੀਤਾ ਮੇਰੇ ਇਮਾਮ ਨੇ ਫਰਮਾਇਆ ਲੇਕਿਨ ਉਹਨਾਂ ਨੇ ਫਿਰ ਵੀ ਜਿਹੜਾ ਹੱਕ ਨੂੰ ਤਸਲੀਮ ਨਾ ਕੀਤਾ ਸ਼ਹਾਦਤਾਂ ਸ਼ੁਰੂ ਹੋ ਗਈਆਂ ਕਿਤੇ ਇਮਾਮ ਅਲੀ ਅਕਬਰ ਦੇ ਸੀਨੇ ਵਿੱਚ ਪੱਛੀਆਂ ਵੱਜਦੀਆਂ ਨੇ ਕਿਤੇ ਇਮਾਮ ਅਲੀ ਅਸਗਰ ਦਾ ਗਲਾ ਕੱਟਿਆ ਜਾ ਰਿਹਾ ਵੇ ਕਦੀ ਆਲਮ ਨਹੀਂ ਵੇ ਮੇਰੇ ਗਾਜ਼ੀ ਅਬਾਸ ਦੇ ਬਾਜ਼ੂ ਕਲਮ ਹੁੰਦੇ ਨੇ ਪੈ ਕਦੀ ਹਜ਼ਰਤ ਅਬੂ ਬਕਰ ਬਿਨ ਅਲੀ ਉਮਰ ਬਿਨ ਅਲੀ ਉਸਮਾਨ ਬਿਨ ਅਲੀ ਜਾਮੀ ਸ਼ਹਾਦਤ ਪੇਸ਼ ਕਰਦੇ ਨੇ ਪੈ ਕਦੀ ਹਜ਼ਰਤ ਕਾਸਿਮ ਬਿਨ ਹਸਨ ਦੀ ਜਵਾਨੀ ਉੱਠਦੀ ਹੈ ਪਈ ਵੇ ਤਿੰਨ ਦਿਨ ਦੇ ਕਬੂਲ ਮੈਦਾਨ ਮੁਸਲਮਾਨਾਂ ਜਿਵੇਂ ਫੱਤੀਆਂ ਫੁੱਲਾਂ ਦੀਆਂ ਬਿਖਰੀਆਂ ਆਉਂਦੀਆਂ ਨੇ ਇੰਜ ਮੇਰੇ ਨਬੀ ਦੀ ਆਲ ਦੇ ਲਾਸ਼ੇ ਕਰਬਲਾ ਦੇ ਮੈਦਾਨ ਅੰਦਰ ਬਿਖਰੇ ਹੋਏ ਨੇ ਮਗਰ ਸ਼ਹਾਦੀਆਂ ਨੂੰ ਸਲਾਮ ਹੈ ਨਬੀ ਦੀਆਂ ਬੇਟੀਆਂ ਦੀ ਅਜ਼ਮਤ ਨੂੰ ਸਲਾਮ ਹੈ ਓਏ ਸੈਯਦ ਜ਼ਾਦੀਆਂ ਨੇ ਸਬਰ ਕਰਕੇ ਵਿਖਾਇਆ ਓਏ ਲਾਸ਼ਾਂ ਦੇ ਉੱਤੇ ਵੀ ਓਏ ਮੇਰੀ ਸੈਯਦਾਂ ਨੇ ਆਪਣੀਆਂ ਚਾਦਰਾਂ ਨਹੀਂ ਉਤਾਰੀਆਂ ਸਿਰਾਂ ਤੋਂ ਦੁਪੱਟੇ ਨਹੀਂ ਲਾਏ ਆਪਣੇ ਬਾਲ ਨਹੀਂ ਖੋਲੇ ਬਲਕਿ ਰੇਤ ਤੇ ਤਯੱਮਮ ਕਰਕੇ ਅਲੀ ਦੀਆਂ ਧੀਆਂ ਸਜਦੇ ਕਰਕੇ ਦਸਤੀਆਂ ਨੇ
ਪਈਆਂ ਅਸੀਂ ਹਜਾ ਵਾਲੇ ਅਸੀਂ ਸਬਰ ਵਾਲੇ ਅਸੀਂ ਦੀਨ ਵਾਲੇ ਅਸੀਂ ਗੁਲਾਮ ਵਾਲੇ ਹਾਂ ਮੁਸਲਮਾਨਾਂ ਜਿਹੜਾ ਸ਼ਹਿਜ਼ਾਦਿਆਂ ਦੀਆਂ ਲਾਸ਼ਾਂ ਬਿਖਰੀਆਂ ਹੋਈਆਂ ਨੇ ਮੇਰੇ ਇਮਾਮਿਆਂ ਦੇ ਮਕਾਮ ਵੀ ਕਰਬਲਾ ਦੇ ਮੈਦਾਨ ਅੰਦਰ ਗਏ ਨੇ ਤੇ ਮੁਸਲਮਾਨਾਂ ਕਿਵੇਂ ਦੱਸਾਂ ਮੇਰੀ ਸੈਯਦ ਦੀ ਪਹਿਚਾਨੀ ਤੇ ਤੀਰ ਲੱਗਾ ਮੇਰੇ ਇਮਾਮ ਵੀ ਜ਼ਮੀਨੇ ਕਰਬਲਾ ਤੇ ਗਿਰ ਗਏ ਨੇ ਸੈਯਦ ਜ਼ਾਦੀਆਂ ਹਜ਼ਰਤ ਸੈਯਦਾ ਜ਼ੈਨਬ ਨੇ ਸੈਯਦਾ ਸਸੀਨਾ ਨੂੰ ਬੁਲਾਇਆ ਸੀਨੇ ਦੇ ਨਾਲ ਲਾਇਆ ਕਦੀ ਮੱਥਾ ਚੁੰਮਦੀਆਂ ਨੇ ਕਦੀ ਪਾਕ ਸਵਾਰਦੀਆਂ ਨੇ ਸ਼ਹਿਜ਼ਾਦੀ ਸਸੀਨਾ ਨੇ ਅਰਜ਼ ਕਰਦੀਆਂ ਨੇ ਹੋਏ ਹੋਏ ਮੈਂ ਮਦੀਨਿਓਂ ਚੱਲੀ ਆ ਤੁਸਾਂ ਮੇਰੇ ਨਾਲ ਇਹ ਪਿਆਰ ਨਹੀਂ ਕੀਤਾ ਮੈਂ ਕਰਬਲਾ ਵਿੱਚ ਆਈ ਆ ਤੁਸਾਂ ਮੇਰੇ ਨਾਲ ਇਹ ਪਿਆਰ ਨਹੀਂ ਕੀਤਾ ਮੇਰੇ ਵੀਰ ਚਲੇ ਗਏ ਮੇਰੇ ਭਾਈ ਚਲੇ ਗਏ ਮੇਰਾ ਅਲੀ ਅਕਬਰ ਗਿਆ ਹੈ ਮੇਰੇ ਚਾਚੂ ਲਖਮਦਾਰ ਗਏ ਨੇ ਤੁਸਾਂ ਮੇਰੇ ਨਾਲ ਇਹ ਪਿਆਰ ਨਹੀਂ ਕੀਤਾ ਸੈਯਦਾ ਜ਼ੈਨਬ ਸਲਾਮੁਲਲਾਹ ਦੀਆਂ ਅੱਖਾਂ ਵਿੱਚ ਆਂਸੂ ਆ ਗਏ ਫਰਮਾਇਆ ਸ਼ਹਿਜ਼ਾਦੀਏ ਮੈਂ ਤੈਨੂੰ ਕੀ ਦੱਸਾਂ ਅੱਗੇ ਮੇਰੀ ਭਤੀਜੀ ਸੈਂ ਉਹ ਗਏ ਤੇਰਾ ਬਾਪ ਸਵਾਰੀਓ ਗਿਰ ਗਿਆ ਮੇਰੇ ਵੀਰ ਦੀ ਸਵਾਰੀ ਦੀ ਪੁਸ਼ਤ ਖਾਲੀ ਹੋ ਗਈ ਆ ਮੈਂ ਤੇਰੇ ਨਾਲ ਪਿਆਰ ਹੁਣ ਤੈਨੂੰ ਯਤੀਮ ਸਮਝ ਕੇ ਕਰਨੀ ਆ ਮੇਰੇ ਨਾਨਾ ਨਬੀ ਨੇ ਫਰਮਾਇਆ ਓਏ ਯਤੀਮਾਂ ਨਾਲ ਪਿਆਰ ਕਰੀ ਲੈ ਸੈਯਦਜ਼ਾਦੀ ਆਪਣੇ ਫੁੱਫੋ ਦੇ ਗਲੇ ਲੱਗੀਆਂ ਫੁੱਫੋ ਅੰਮੀ ਮੈਂ ਜਦੋਂ ਮਦੀਨਿਓਂ ਆਏ ਸਾਂ ਵੀਰ ਵੀ ਨਾਲ ਸਰ ਤੂੰ ਵੀ ਨਾਲ ਸਰ ਚਾਚੂ ਵੀ ਨਾਲ ਸਰ ਉਹਨਾਂ ਸਭ ਮਦੀਨੇ ਕਿਵੇਂ ਜਾਣੇ ਮੇਰੀ ਸੈਯਦਾਂ ਨੇ ਫਰਮਾਇਆ ਸੈਯਦਜ਼ਾਦੀਏ ਜਿਹਦਾ ਕੋਈ ਨਾ ਹੋਵੇ ਉਹਦਾ ਅੱਲਾਹ ਤੇ ਅੱਲਾਹ ਦਾ ਰਸੂਲ ਹੁੰਦਾ ਹੈ ਮੇਰੀ ਸੈਯਦਜ਼ਾਦੀ ਨੇ ਦਲਾਸਾ ਦਿੱਤਾ ਸਾਰੇ ਖਾਨਦਾਨ ਨੂੰ ਇਕੱਠਿਆਂ ਕੀਤਾ ਅਲੀ ਦੀ ਧੀ ਨੇ ਖੁਤਬਾ ਦਿੱਤਾ ਫਰਮਾਇਆ ਅਸੀਂ ਨਬੀ ਜ਼ਾਦੀਆਂ ਅਸੀਂ ਨਬੀ ਜ਼ਾਦੀਆਂ ਅਸੀਂ ਸਹਰਾ ਬਤੂਲ ਦੀਆਂ ਧੀਆਂ ਵਾ ਓਏ ਅਸੀਂ ਅਲੀ ਦੀਆਂ ਬੇਟੀਆਂ ਵਾ ਉਹਨੇ ਸਬਰ ਕਰਕੇ ਦਿਖਾਣਾ ਤੇ ਕੋਈ ਮਾਤਮ ਨਾ ਕਰੇ ਕੋਈ ਸਿਰੋਂ ਦੁਪੱਟੇ ਨਾ ਲਾਏ ਤੇ ਵੀਰਾਂ ਦੇ ਲਾਸ਼ਿਆਂ ਤੇ ਸਬਰ ਕਰਿਆ ਜੇ ਤੇ ਤੇ ਸੈਯਦ ਜ਼ਾਦੀ ਇਕੱਠਿਆਂ ਕਰਕੇ ਖੁਤਬੇ ਫਰਮਾ ਰਹੀਆਂ ਨੇ ਉਧਰ ਲੈਣਾ ਨੇ ਖੈਮਿਆਂ ਨੂੰ ਅੱਗਾ ਲਾ ਲੈ ਕੇ ਓਏ ਅਲੀ ਦੀਆਂ ਧੀਆਂ ਪਰਦੇ ਸੰਭਾਲਦੀਆਂ ਨੇ ਤੇ ਇੱਕ ਖੈਮੇ ਤੋਂ ਦੂਜਾ ਖੈਮਾ ਦੂਜੇ ਖੈਮੇ ਤੋਂ ਤੀਸਰਾ ਖੈਮਾ ਤੇ ਸੈਯਦਜ਼ਾਦੀਆਂ ਦੇ ਖੈਮੇ ਅੱਗਾ ਲੱਗਦੀਆਂ ਨੇ ਮਾਲ ਲੁੱਟਿਆ ਜਾ ਰਿਹਾ ਹੈ ਤੇ ਕੌਸਰ ਮਕਾਨ ਵਾਲੇ ਤੇ ਜੰਨਤ ਦੀਆਂ ਬਸ਼ਾਰਤਾਂ ਦੇਣ ਵਾਲਾ ਖਜ਼ਾਨਾ ਅੱਜ ਉਹਨਾਂ ਦਾ ਮਾਲੋ ਸਵਾਬ ਲੁੱਟਿਆ ਜਾ ਰਿਹਾ ਹੈ ਸੈਯਦਜ਼ਾਦੀਆਂ ਆਪਣੇ ਕੰਨਾਂ ਚੋਂ ਵਾਲੀਆਂ ਲਾ ਕੇ ਸੁੱਕਦੀਆਂ ਨੇ ਓਏ ਜ਼ਾਲਮਾ ਕਰੀਮ ਨਾ ਆਇਓ ਓਏ ਅਲੀ ਦੀਆਂ ਧੀਆਂ ਨੂੰ ਕਹਿ ਫਰਮਾਇਆ ਖਬਰਦਾਰ ਓਏ ਨਬੀ ਦੀਆਂ ਸ਼ਹਿਜ਼ਾਦੀਆਂ ਤੂੰ ਕਿਸੇ ਵੈਰ ਦਾ ਹੱਥ ਨਾ ਲੱਗੇ ਸੈਯਦਾ ਸਕੀਨਾ ਨੇ ਆਪਣੀਆਂ ਬਾਲੀਆਂ ਉਤਾਰੀਆਂ ਜ਼ਮੀਨ ਤੇ ਸੁੱਟੀਆਂ ਲੈ ਲੈਣਾ ਐ ਬਾਲੀਆਂ ਲੈ ਜਾ ਕੇ ਬਾਪ ਦੀ ਨਿਸ਼ਾਨੀ ਮਗਰ ਮੇਰੇ ਕਰੀਬ ਨਾ ਆਈ ਓਏ ਸੈਯਦਾ ਨੇ ਆਪਣੀਆਂ ਬਾਲੀਆਂ ਉਤਾਰੀਆਂ ਮਗਰ ਜ਼ਾਲਮਾਂ ਨੂੰ ਸ਼ਰਮ ਨਹੀਂ ਆਈ ਓਏ ਮੁਸਲਮਾਨਾਂ ਕਿਵੇਂ ਦੱਸਾਂ ਕਰਬਲਾ ਦੇ ਮੈਦਾਨ ਅੰਦਰ ਅੱਜ ਬੇਟੇ ਵਾਸਤੇ ਬਾਪ ਦਾ ਜਨਾਜ਼ਾ ਚੁੱਕਣਾ ਬੜਾ ਮੁਸ਼ਕਲ ਹੁੰਦਾ ਹੈ ਮਗਰ ਪੁੱਤਰ ਫਿਰ ਵੀ ਬਾਪ ਦਾ ਜਨਾਜ਼ਾ ਚੁੱਕ ਲੈਂਦੇ ਨੇ ਉਸ ਬਾਪ ਦੀ ਕਬਰ ਟੁੱਟ ਜਾਂਦੀ ਪਰ ਜਿਹਨੂੰ ਪੁੱਤਰ ਦਾ ਜਨਾਜ਼ਾ ਚੁੱਕਣਾ ਪੈ ਜਾਏ ਕੋਈ ਵੀਰ ਵੀਰਾਂ ਦੇ ਜਨਾਜ਼ੇ ਚੁੱਕ ਲੈਂਦੇ ਮਗਰ ਲੱਕ ਟੁੱਟ ਜਾਂਦੇ ਮਗਰ ਦੁਨੀਆਂ ਦੇ ਯਾਰ ਯਾਰਾਂ ਦੀਆਂ ਪੱਤੀਆਂ ਵੀ ਮੋਟੇ ਅੱਖਾਂ ਚ ਆਸੂ ਆਉਂਦੇ ਲਓ ਯਾਰ ਵਾਲੇ ਰੱਬ ਦੇ ਮਗਰ ਕਰਬਲਾ ਦੇ ਮੈਦਾਨ ਅੰਦਰ ਤਾਰੀਖ ਬਦਲ ਗਈ ਏ ਓਏ ਮਰਦ ਮਰਦਾਂ ਦੇ ਜਨਾਜ਼ਿਆਂ ਨੂੰ ਮੋਢੇ ਦੇਂਦੇ ਸਾਰੀ ਦੁਨੀਆ ਵੀ ਵੇਖੇ ਨੇ ਮਗਰ ਇਹ ਦਰਿਆ ਨਹੀਂ ਦੀ ਵੀਰ ਦੇ ਲਾਸ਼ ਚੁੱਕਦੀ ਇਨਸ਼ਾਅੱਲਾ ਕਿਸੇ ਭੈਣ ਦੇ ਇਹ ਵਕਤ ਨਾ ਆਵੇ ਪਹਿਲੀ ਦੀ ਧੀ ਕਦੀ ਵੀਰਾਂ ਦੇ ਲਾਸ਼ੇ ਇਕੱਠੀਆਂ ਕਰਦੀਆਂ ਨੇ ਓਏ ਕਦੀ ਮਾਂ ਆਣੋ ਮੁਹੰਮਦ ਦੇ ਲਾਸ਼ੇ ਉਠਾ ਰਹੀਆਂ ਨੇ ਅਲੀ ਦੀਆਂ ਸ਼ਹਿਜ਼ਾਦੀਆਂ ਵੀਰਾਂ ਦੇ ਲਾਸ਼ੇ ਇਕੱਠੇ ਕਰਦੀਆਂ ਨੇ ਪੈਗਾਮ ਮਿਲਿਆ ਸੈਯਦਾ ਓਏ ਸੈਯਦਾ ਸਕੀਨਾ ਨਜ਼ਰ ਨਹੀਂ ਆ ਰਹੀਆਂ ਕਿਹੜੀ ਸੈਯਦਾ ਨੂੰ ਵੀਰ ਭੁੱਲ ਗਏ ਮੈਂ ਸ਼ਹਿਜ਼ਾਦੀ ਨੂੰ ਤਲਾਸ਼ ਕਰਦੀਆਂ ਨੇ ਮੈਂ ਕਿਹੜੀ
ਕੀਤੀ ਸੈਯਦਾ ਕਿਧਰ ਚਲੀਆਂ ਗਈਆਂ ਸੈਯਦਾ ਦੂਰ ਵੇਖਿਆ ਇੱਕ ਲਾਸ਼ਾ ਪਿਆ ਹੋ ਜਾਵੇ ਓਏ ਜਿੰਦੀਆਂ ਹੱਡੀਆਂ ਟੁੱਟੀਆਂ ਹੋਈਆਂ ਯਾਰ ਫੋੜਿਆ ਕਿਤਨੀਆਂ ਹੱਡੀਆਂ ਤੋੜੀਆਂ ਹੋਈਆਂ ਨੇ ਵਾ ਹੁਸੈਨ ਤੇਰੀ ਸ਼ਹਾਦਤ ਨੂੰ ਸਲਾਮ ਸੈਯਦਾ ਸਦੀਨਾ ਛਾਤੀ ਦੇ ਨਾਲ ਲੱਗੀਆਂ ਹੋਈਆਂ ਨੇ ਅਰਜ ਕਰਦੀ ਆਉਂਦੀ ਅੱਬੂ ਜੀ ਉੱਠੋ ਸ਼ਾਮ ਪੈ ਗਈ ਹੈ ਓਏ ਅੱਜ ਵੀ ਜਦੋਂ ਸ਼ਾਮ ਪੈਂਦੀ ਹੈ ਓਏ ਫਿਰਾਂ ਇੰਤਜ਼ਾਰ ਕਰਦੀ ਆਉਂਦੇ ਅੱਬੂ ਬੇਟੀਆਂ ਇੰਤਜ਼ਾਰ ਕਰਦੀਆਂ ਨੇ ਮੇਰੇ ਬਾਬਾ ਆਉਣ ਵਾਲੇ ਸੈਯਦਾ ਵੀ ਇੰਤਜ਼ਾਰ ਕਰਦੀ ਹੈ ਅੱਬੂ ਜੀ ਉੱਠੋ ਸ਼ਾਮ ਪੈ ਗਈ ਹੈ ਮੇਰੀ ਸੈਯਦਾ ਜ਼ੈਨਬ ਸਲਾਮੁੱਲਾ ਜਾ ਕੇ ਫਰਮਾਇਆ ਉਠਾਇਆ ਸ਼ਹਿਜ਼ਾਦੀ ਨੂੰ ਕਿਸੇ ਲਾ ਦੀਏ ਹੁਣ ਇੰਤਜ਼ਾਰ ਨਾ ਕਰ ਤੇਰਾ ਬਾਬਾ ਵਾਪਸ ਨਹੀਂ ਆਏਗਾ ਮੁਸਲਮਾਨਾਂ ਜਦੋਂ ਦੇ ਬਾਪ ਨਿਕਲਦੇ ਨੇ ਧੀਆਂ ਪਿਆਰ ਕਰਦੀਆਂ ਨੇ ਅੱਜ ਵੀ ਜਦੋਂ ਮੈਂ ਆਇਆ ਮੇਰੀ ਬੇਟੀ ਨੇ ਮੇਰਾ ਮੱਥਾ ਚੁੰਮਿਆ ਮੈਂ ਧੀ ਦਾ ਮੱਥਾ ਚੁੰਮਿਆ ਓਏ ਜਦੋਂ ਬਾਪ ਨਿਕਲਦੇ ਨੇ ਬੇਟੀਆਂ ਬਾਪ ਦਾ ਮੱਥਾ ਚੁੰਮਦੀਆਂ ਨੇ ਓਏ ਬਾਪ ਧੀਆਂ ਦੇ ਮੱਥੇ ਚੁੰਮਦੇ ਨੇ ਓਏ ਧੀਆਂ ਬਾਲਾਂ ਨਾਲ ਖੇਡਦੀਆਂ ਨੇ ਕਦੀ ਦਾੜੀ ਨਾਲ ਖੇਡਦੀਆਂ ਨੇ ਓਏ ਅਲੀ ਦੀ ਧੀ ਕਰਬਲਾ ਦੇ ਮੈਦਾਨ ਅੰਦਰ ਬਾਪ ਦਾ ਸਰ ਤਲਾਸ਼ ਕਰਦੀਆਂ ਨੇ ਮੈਨੂੰ ਬਾਬਾ ਦਾ ਸਿਰ ਮਿਲ ਜਾਏ ਬਾਬਾ ਦੀ ਪੇਸ਼ਾਨੀ ਚੁੰਮ ਲਵਾਂ ਮਗਰ ਤਲਾਸ਼ ਕੀਤਾ ਸੈਯਦਾ ਸਿਰ ਕੱਟਿਆ ਹੋਇਆ ਏ ਦੂਰ ਇੱਕ ਮਧੂ ਨਿਕਲ ਆਏ ਮੇਰੀ ਸੈਯਦ ਨੂੰ ਵਾਲਾ ਤੋਂ ਪੱਟਿਆ ਹੋਇਆ ਏ ਜਿੰਨਾ ਵਾਲਾ ਨੂੰ ਕੰਗੀ ਸੈਯਦਾ ਜ਼ਹਰਾ ਕਰਦੀਆਂ ਨੇ ਮੇਰੇ ਇਮਾਮ ਦਾ ਸਰ ਅਕਬਰ ਉਸਨੇ ਬਾਗੋ ਸੇ ਪਕੜਾ ਹੈ ਸੈਯਦਜ਼ਾਦੀ ਫਰਮਾਨੀਆਂ ਨੇ ਇੱਕ ਵਾਰੀ ਬਾਪ ਦਾ ਸਿਰ ਦੇ ਮੈਂ ਰੱਜ ਕੇ ਬਾਪ ਨਾਲ ਪਿਆਰ ਕਰ ਲਵਾਂ ਮੁਸਲਮਾਨਾਂ ਮੈਂ ਕਿਵੇਂ ਦੱਸਾਂ ਓਏ ਸੈਯਦਾ ਜ਼ੈਨਬ ਨੇ ਵੀਜ਼ਾ ਪਕੜੀ ਆਈ ਹੋਈ ਹੈ ਆਪਣੇ ਜਿਹੜੇ ਪੈਰਾਂ ਦੇ ਰਹੀਆਂ ਨੇ ਇੱਕ ਮਦੀਨਾ ਸ਼ਰੀਫ ਵੱਲੋਂ ਇੱਕ ਡਾਚੀ ਸਵਾਰ ਨਜ਼ਰੀ ਆਇਓ ਮੇਰੀ ਸੈਯਦਾ ਨੇ ਆਵਾਜ਼ ਦਿੱਤੀ ਓਏ ਡਾਚੀ ਵਾਲਿਆ ਅੱਗੇ ਨਾ ਆਵੀ ਜਵਾਬ ਆਇਆ ਮੇਰੀ ਬੇਟੀ ਮੈਂ ਕੋਈ ਗੈਰ ਨਹੀਂ ਮੈਂ ਤੇਰਾ ਨਾਨਾ ਨਬੀ ਆਇਆ ਤੇਰਾ ਪੈਰਾ ਵੇਖਦੇ ਆਇਆ ਮੇਰੇ ਇਮਾਮ ਨੇ ਫਰਮਾਇਆ ਸੈਯਦਾ ਨੇ ਜਦੋਂ ਮਰਜ਼ ਕੀਤੀ ਨਾਨਾ ਜੀ ਜਦੋਂ ਮੇਰਾ ਵੀਰ ਚਲਾ ਗਿਆ ਤੁਸੀਂ ਕਿਉਂ ਨਹੀਂ ਆਏ ਮੇਰਾ ਅਲੀ ਅਕਬਰ ਟਿਕਿਆ ਤੁਸੀਂ ਕਿਉਂ ਨਹੀਂ ਆਏ ਹਜ਼ਰਤ ਉਮੇ ਸਲਮਾ ਬਰਾਉਂਦੀਆਂ ਨੇ ਦਸ ਮੁਹਰਮ ਸ਼ਾਮ ਦਾ ਵੇਲਾ ਮੈਂ ਕੀ ਗੱਲ ਵੇਲਾ ਹੋਇਆ ਮੈਂ ਵੇਖਿਆ ਮੇਰੇ ਨਬੀ ਮੈਨੂੰ ਖਾਬ ਵਿੱਚ ਨਜ਼ਰ ਆਏ ਨੇ ਓਏ ਜ਼ੁਲਫਾਂ ਬਿਖਰੀਆਂ ਹੋਈਆਂ ਨੇ ਕੱਦੋ ਗੁਬਾਰ ਪਿਆਰ ਹੋਇਆ ਚਿਹਰੇ ਤੇ ਕਿਹੜਾ ਗਮ ਦੀਆਂ ਸੌਰ ਨੇ ਉਮੀ ਸਲਮਾਂ ਫਰਮਾਉਂਦੀਆਂ ਨੇ ਮੈਂ ਅਰਜ਼ ਕੀਤੀ ਆਕਾ ਕੀ ਹਾਲ ਬਣਾਇਆ ਏ ਅਰਜ਼ ਫਰਮਾਇਆ ਮੇਰੇ ਨਬੀ ਨੇ ਉਮੀ ਸਲਮਾਂ ਮੈਂ ਕਰਬਲਾ ਵਿੱਚੋਂ ਆਇਆ ਵਾ ਮੇਰੇ ਨਬੀ ਦੇ ਹੱਥ ਵਿੱਚ ਖੂਨ ਵਾਲੀ ਬੋਤਲ ਫਰਮਾਇਆ ਮੈਂ ਪੁੱਤਰਾ ਦਾ ਖੂਨ ਇਕੱਠਾ ਕਰਦਾ ਰਿਹਾ ਵਾ ਉਮੇ ਸਲਮਾਂ ਫਰਮਾਉਂਦੀਆਂ ਨੇ ਮੈਂ ਉੱਠਿਆ ਮੈਂ ਉਹ ਬੋਤਲ ਪਕੜੀ ਜਿਹੜੀ ਮੈਨੂੰ ਮੇਰੇ ਨਬੀ ਨੇ ਅਤਾ ਫਰਮਾਈ ਸੀ ਵੇਖਿਆ ਤੇ ਮਿੱਟੀ ਖੂਨ ਮਰੀ ਹੋਈ ਹੈ ਓਏ ਆਸਮਾਨ ਦੇ ਕਿਨਾਰੇ ਸੂਰਜ ਹੋ ਗਏ ਓਏ ਜਿੰਨਾ ਦੇ ਰੋਣ ਦੀ ਆਵਾਜ਼ ਆਉਂਦੀ ਹੈ ਓਏ ਮਦੀਨੇ ਸ਼ਹਿਰ ਦੇ ਪਤਲੀ ਉਤੋਂ ਇੱਕ ਬੇੜੀ ਠਿਲਦੀ ਡਿੱਠੀ ਕਰਬਲ ਦੀ ਕਰਾਉਂਦੀ ਓਏ ਬੇੜੀ ਲੋਕੋ ਸਹੀ ਸਲਾਮਤ ਡਿੱਠੀ ਵਿੱਚ ਕਰਬਲ ਦੇ ਆ ਕੇ ਲੋਕੋ ਓਏ ਬੇੜੀ ਹੋ ਗਈ ਪੁੱਠੀ ਸਾਰੀ ਦੁਨੀਆ ਓਏ ਸਾਰੀ ਦੁਨੀਆ ਨਾਲ ਸੁਖਾ ਦੇ ਇੱਕ ਭੈਣ ਹੁਸੈਨ ਦੀ ਲੁੱਟੀ ਜਿਹੜੇ ਭਾਈ ਚਲੇ ਗਏ ਪੁੱਤਰ ਚਲੇ ਗਏ ਓਏ ਸੈਯਦਜ਼ਾਦੀਆਂ ਪਾਬੰਦ ਹੋ ਗਈਆਂ ਮੈਂ ਆਖਰੀ ਗੱਲ ਸੁਣ
ਲੋਰੀਆਂ ਦਾ ਕਾਫਲਾ ਵੇ ਕਦੀ ਸ਼ਾਮ ਦੇ ਬਾਜ਼ਾਰ ਕਦੀ ਸ਼ਾਮ ਦਾ ਬਾਜ਼ਾਰ ਕਦੀ ਦਮਿਸ਼ਕ ਦੀਆਂ ਗਲੀਆਂ ਵੇ ਕਦੀ ਬਨੀਜ਼ੀਆ ਦਾ ਦਰਬਾਰ ਅਲੀ ਦੀਆਂ ਧੀਆਂ ਖੜੀਆਂ ਨੇ سید زادیوں کا قافلہ جا رہا ہے بس آخری بات کرتا ہوں ارے ایک شخص کھجورے لے کے آیا آ کے کھجورے پھینکی ارے سید زادی نے فرمایا ہم نبی کی اولاد ہیں ہم صدقہ نہیں لیتے ہیں فرمایا ہمیں صدقہ نہ دو ہم نبی کی بیٹیاں صدقہ نہیں کھاتی ہے ایک بڑھیا کے ہاتھ میں پانی کا پیالہ لے کے وہ آگے بڑھی قیدی سمجھ کے مظلوم سمجھ کے مسافر سمجھ کے اس خاتون نے آگے پیالہ کیا اور دیکھ کے کہنے لگی اے بٹیا مجھے لگتا ہے میں نے تجھے کہیں دیکھا میری سیدہ نے فرمایا کہاں دیکھا ہوئے کہاں میں تو مدینے سے آئی ہوں بڑھیا کہنے لگی پھر میں نے یقین تجھے زہرا کے گھر میں دیکھا سیدہ کے گھر کی نوکری کرتی رہی میری سیدہ نے فرمایا کیا ہوا عرض کرتی رہی سیدہ کے شہزادوں اور بیٹیوں کو میں کھلاتی رہی تھی مجھے حسن و حسین یاد ہے مجھے زینب میں کلثوم یاد ہے میری سیدہ زینب نے فرمایا ماں پھر وہ میرے بیٹا حسین اس کو لوریاں دیتی تھی یہ زہرا کی بیٹی زینب ہے قدموں میں گر گئی میرے نبی کے صحابی آ کے عرض کرنے لگے میں آپ کے لیے کیا کر سکتا ہوں میری سیدہ نے فرمایا ان سے کہو کہ جس کے ہاتھ میں میرے حسین کا سر ہے اس سے کہو کہ آگے چلے لوگ سر کو دیکھتے ہیں سیدوں میں نگاہ بڑھتی ہے کیا عرض کروں کھیتی زمین کی کٹ گئی بستی اجڑ گئی مگر یہ ساری شہادتیں فقط دین مصطفیٰ کے لیے تھی یہ شرم و حیا کے لیے تھی یہ فساد کو ختم کر کے قرآن کی حکمت کے لیے تھی مسلمان اپنے بچوں کو میرے حسین کا اسوہ حسنہ دکھاؤ اپنی بیٹیوں کو سیدہ زینب کا صبر اور ان کی بہادری دکھاؤ اسی میں ہماری نجات ہے میں دعا کرتا ہوں اللہ پاک اپنے نبی کے صدقے میں حضرت مناظر اسلام کے درجات کو بلند فرمائے میرے والد کریم کے فیض کو قیامت تک جاری وساری فرمائے اللہ اس خون حسین کا صدقہ ہر نیک مراد کی فرمائے یا علی من نجات الصدور عاقبی ما فی زمینی بحق محمد المعاد محمد صلی اللہ علیہ وسلم آمین آمین جاہ نبی کریم و آمین